ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਲੋਟ, ਤਹਿਸੀਲ ਅਜਨਾਲਾ ਅਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਪਸ਼ੂ ਵਿਖਾਉਣੇ ਆ, ਅਤੇ ਜਿਨ੍ਹਾਂ ਦੇ ਵਿੱਚੋਂ 2 ਗੱਭਣਾ ਅਤੇ 1 ਤੁਹਾਨੂੰ ਸੂਈ ਸਵਾਈ ਦਿਖਾਉਣੀ ਆ। ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਹਾਂ, ਅਤੇ ਵੀਰ ਜੀ ਇਹਨਾਂ ਨੇ ਕੰਮ ਵੀ ਜਿਹੜਾ ਹਾਲੇ ਨਵਾਂ ਹੀ ਸ਼ੁਰੂ ਕੀਤਾ ਵਾ, ਬਹੁਤਾ ਚਿਰ ਨਹੀਂ ਹੋਇਆ ਕੰਮ ਸ਼ੁਰੂ ਕੀਤੇ ਨੂੰ, ਅਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ ਨਾਮ ਦੱਸਦੇ ਕਰੀ ਆਪਣਾ? ਬਲਵੰਤ ਸਿੰਘ। ਅਤੇ ਐਡਰੈਸ ਵੀ ਦੱਸਦੇ ਕਰੀ? ਪਿੰਡ ਪਲੋਟ। ਹਾਂਜੀ। ਸਪੀਡ ਜਨਾਲਾ ਅੰਮ੍ਰਿਤਸਰ। ਅੱਛਾ, ਠੀਕ ਹੈ ਜੀ। ਅਤੇ ਫੋਨ ਨੰਬਰ ਇੱਕ ਕਰੀ ਬੋਲਦੇ ਆਪਣਾ? 98140-6940। ਠੀਕ ਹੈ। ਕਿੰਨਾ ਕੁ ਚਿਰ ਹੋ ਗਿਆ ਫਿਰ ਕੰਮ ਸ਼ੁਰੂ ਕੀਤੇ ਨੇ? ਕੰਮ ਨੂੰ 2 ਮਹੀਨੇ ਹੋ ਗਏ ਨੇ। ਅੱਛਾ, 2 ਕੁ ਮਹੀਨੇ ਹੋ ਗਏ ਸ਼ੁਰੂ ਕੀਤੇ ਨੇ। ਗਾਵਾਂ ਮੱਝਾਂ ਦੋਵੇਂ ਹੀ ਲਿਆਈਦੀਆਂ, ਹੈ ਨਾ? ਠੀਕ ਹੈ, ਚਲੋ ਫਿਰ ਸ਼ੁਰੂਆਤ ਆਪਾਂ ਜਿਹੜੀ ਆ, ਸਭ ਤੋਂ ਪਹਿਲਾਂ ਜਿਹੜੀ ਆ, ਪਹਿਲੇ ਨੰਬਰ 'ਤੇ ਜਿਹੜੀ ਕਾਲੇ ਰੰਗ ਦੀ ਵੈਡ ਵੱਜੀ ਆ, ਥਣਾਂ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ ਵਾ, ਥੱਲਿਓਂ ਵੀ ਚੰਗੀ ਤਿਆਰ ਹੋਈ ਆ। ਆ ਬਹਿਣੀ ਵਾਲੇ ਪਾਸੇ ਤੋਂ ਵੀ ਥਣ ਦੇਖ ਸਕਦੇ ਜੀ, ਹਾਂ ਦੇਖ ਸਕਦੇ, ਅਤੇ ਮਿਲਕ ਮੇਨ ਵੀ ਕਾਫੀ ਚੰਗੀ ਲੱਗੀ ਆ। ਬੱਚਾ ਕੀ ਹੈਗਾ ਜੀ ਇਹਦੇ ਮਗਰ? ਬੱਛੀ ਹੈ ਜੀ। ਹਾਂ, ਜਿਹੜੀ ਵੱਛੀ ਆ, ਵੱਛੀ ਵੀ ਕਾਫੀ ਖੂਬਸੂਰਤ ਆ, ਅਤੇ ਨਾੜੂ ਜਿਹੜਾ ਬਿਲਕੁਲ ਨਾਲ ਹੀ ਆ। ਕਿੰਨਵਾਂ ਸੂਆ ਸੂਈ ਜੀ? ਇਹ ਤੀਜਾ ਸੂਆ ਸੂਈ। ਇਹ ਤੀਸਰਾ ਸੂਆ ਸੂਈ ਆ। ਕਿੰਨਾ ਕੁ ਚਿਰ ਹੋਇਆ ਸੂਈ ਨੂੰ? ਇਹਨੂੰ 4-5 ਦਿਨ ਹੋਏ। 4-5 ਦਿਨ ਹੋ ਗਏ ਆ। ਅਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ? ਇਹਦੇ ਥੱਲੇ 14-15 ਲੀਟਰ ਦੁੱਧ। ਅੱਛਾ, 14-15 ਲੀਟਰ ਜਿਹੜਾ ਹੈਗਾ ਵਾ। ਹਾਂਜੀ। ਅਤੇ ਕਿੰਨਾ ਕੁ ਚਵਾਈ ਜਾਊਗੀ? ਇਹ 20 ਚਵਾਊਗੀ। ਅੱਛਾ, 20 ਲੀਟਰ ਤੱਕ ਜਿਹੜਾ ਇਹ ਚਵਾ ਦੂਗੀ। ਹਾਂਜੀ ਹਾਂਜੀ। ਲਿਆ ਫਿਰ ਖੋਲੋ, ਹਾਂ ਤੋਰ ਦਈਏ ਕਰੀ ਨੂੰ। ਬਾਕੀ ਬੱਚਾ ਆਪਾਂ ਦੇਖ ਸਕਦੇ ਤਾਜ਼ਾ ਹੀ ਆ, ਜਿਹੜਾ ਨਾੜੂ ਹਾਲੇ ਬਿਲਕੁਲ ਨਾਲ ਹੀ ਆ, ਮਗਰ ਵੱਛੀ ਆ, ਇਹਦੇ ਵੱਛੀ ਵੀ ਕਾਫੀ ਖੂਬਸੂਰਤ ਆ। ਆ ਜੋ ਲੈ ਆਓ ਜੀ। ਬਾਕੀ ਕੱਦ ਕੱਠ ਰੰਗ ਰੂਪ ਦੀ ਜਿਹੜੀ ਕਾਫੀ ਸਾਫ਼ ਹੈ। ਬਾਕੀ ਜਿਹੜਾ ਕੋਈ ਵੀਰ ਸਾਂਭ ਵਾਲਾ ਕੋਈ ਲੈ ਜਾਊਗਾ, ਅਤੇ ਦੁੱਧ ਜਿਹੜਾ ਚੰਗਾ ਚਵਾਈ ਜਾਊਗੀ। ਹੁਣ ਮੌਕੇ 'ਤੇ 15 ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਤਿਆਰ ਹੈਗਾ ਵਾ। ਅਤੇ ਕੀ ਫਿਰ ਮੁੱਲ ਰੱਖਣਾ ਚਾਹੀਦਾ? ਦੇਖ ਲਓ, ਜਾਇਜ਼ ਜਿਹਾ ਕਰ ਦਿਓ ਤੁਸੀਂ। ਕਰ ਦਿਓ ਜਾਇਜ਼ ਜਿਹਾ, ਪਹਿਲੀ ਵੀਡੀਓ ਜੀ ਆਪਣੀ। ਕਿੰਨੇ ਦੇ ਦਿਓਗੇ? ਤੁਸੀਂ ਦੱਸਣਾ ਜੀ, ਤੁਹਾਡੀ ਚੀਜ਼ ਆ। 65 ਦੇ ਦਾਂਗੇ। ਅੱਛਾ, 65 ਹਜ਼ਾਰ ਦੀ ਦੇ ਦਿਓਗੇ? ਹੋਰ ਹੋ ਜਾਓ ਵਿੱਚ ਮਨ ਤਨ ਕਰ ਦਾਂਗੇ ਥੋੜ੍ਹਾ ਬਹੁਤ। ਠੀਕ, ਚਲੋ ਇੱਕ ਵਾਰੀ ਫੋਨ ਲਾਵੇ, ਹੈ ਨਾ ਕੋਈ? ਹਾਂਜੀ ਹਾਂਜੀ, ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ। ਬਾਕੀ ਮਾਨ ਤਾਨ ਦੇ ਮੌਕੇ 'ਤੇ ਜਿਹੜਾ ਹੋ ਹੀ ਜਾਂਦਾ, ਬਾਕੀ ਕੋਈ ਗਾਂ ਦੇ ਹਿਸਾਬ ਨਾਲ ਪੈਸੇ ਲਾਵੇ। ਅਤੇ ਹੁਣ ਜਿਹੜੇ ਤੁਹਾਨੂੰ ਦੂਸਰੇ ਨੰਬਰ 'ਤੇ ਇੱਕ ਜਰਸੀ ਕਰੋਸ ਚ ਕਵੈਟ ਤੁਹਾਨੂੰ ਦਿਖਾਉਣੀ ਆ, ਥਣ ਜਿਹੜਾ ਬੜਾ ਕਮਾਲ ਦਾ ਇਹਦੇ ਕੋਲ। ਹਾਂ ਦੇਖ ਸਕਦੇ, ਥਣਾਂ ਦਾ ਸਾਈਜ਼ 'ਤੇ ਗੈਪ ਬਿਲਕੁਲ ਇੱਕੋ ਜਿਹਾ ਸਾਈਜ਼ 'ਤੇ, ਇੱਕੋ ਜਿਹੀ ਗੈਪ 'ਤੇ ਜਿਹੜੇ ਚਾਰੇ ਥਣ ਲੱਗੇ ਆ, ਅਤੇ ਚੰਗਾ ਹਵਾਨਾ ਜਿਹੜਾ ਤਿਆਰ ਕਰਨ ਦੀ ਹੈ ਵੀ। ਕੱਦ ਕਾਠ ਇਹਦਾ ਵੀ ਜਿਹੜਾ ਚੰਗਾ ਉੱਚਾ ਵਾ। ਇਹਦਾ ਕਿੰਨਵਾਂ ਸੂਆ ਜੀ? ਇਹ ਦੂਜਾ ਸੂਆ। ਇਹਦਾ ਦੂਸਰਾ ਸੂਆ ਆ। ਅਤੇ ਇਹ ਕਿੰਨਾ ਕੁ ਟਾਈਮ ਖੜਦੀ ਸੂਣ 'ਚ? ਦੇਖੋ, ਹਫ਼ਤਾ ਲੈ ਜੂਗੀ। ਠੀਕ ਆ, ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ, ਹੈ ਨਾ? ਹਾਂਜੀ। ਠੀਕ ਹੈ, ਅਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ? ਇਹ ਦੇਖੋ ਜੀ, 20 ਲੀਟਰਾਂ ਦੇ ਇਹ ਚਵਾਊਗੀ। ਅੱਛਾ, ਇਹ ਵੀ 20 ਤੱਕ ਜਿਹੜਾ ਚਵਾ ਜੂਗੀ? ਹਾਂਜੀ ਹਾਂਜੀ। ਲਿਆ ਫਿਰ ਤੋਰ ਦਈਏ ਕਰੀ ਨੂੰ। ਵੀ ਤੱਕਰ ਦੁੱਧ ਜਿਹੜਾ, ਇਹ ਵੀ ਕਹਿੰਦੇ ਕਿ ਚਵਾ ਜਾਊਗੀ। ਬਾਕੀ ਕੱਦ ਕਾਠ ਜਿਹੜਾ ਚੰਗਾ ਉੱਚਾ, ਇਹਦਾ ਵੀ ਕੰਪੈਕਟ ਜਿਹਾ ਹਵਾਨਾ ਜਿਹੜਾ ਤਿਆਰ ਕਰਨ ਦੀ ਹੈ। ਆ ਜਾਓ ਵੀਰ ਜੀ, ਲੈ ਆਓ ਜੀ। ਬਾਕੀ ਸੂਨ ਤੱਕ ਹਵਾਨਾ ਜਿਹੜਾ ਇਹਨੇ ਚੰਗਾ ਤਿਆਰ ਕਰਨਾ ਹੈ। ਹਾਂ ਦੇਖ ਸਕਦੇ ਜੀ। ਅਤੇ ਵੀਰ ਜੀ ਫਿਰ ਇਹਦਾ ਕੀ ਮੁੱਲ ਰੱਖਣਾ ਜੀ? ਕਰ ਲਓ ਜਾਇਜ਼ਾ। ਜਾਇਜ਼ਾ ਕਰਦਾ ਫਿਰ ਇਹਦਾ ਵੀ।
छे का मुल 60,000 जी कर दोगे मान तन होर कर देंगे विच बाकी जे कोई जोड़ा ही पालूगा तो मान तन होर कर दोगे है ना ठीक है जी। तो हुण एक झोटी तुहानू दिखाउणी है सांभी सुंभी यह भी जी ठीक है कद काठ भी जरा ठीक है थाना ये भी लागे तो देख सकते जी अगले पिछले थाना का साइज यदा भी लगभग इको जी है उम्मीद है गार्ड भी जी चंगी आऊगी। ये किन्ना के टाइम खड़ती है बीजी अच्छा 10-15 दिन खड़ती है तो यह किन्ना दुध च वजूगी दुध करूगी 14-15 लीटर अच्छा 14-15 तक चल जूगी लिया फिर तोड़ दो एक दिन ठीक है जी लै जाओ बाकी कद काठ बॉडी वेट यदा भी चंगा बाकी कोई वीर इतने आ के अपनी पसंद करके वेस चा के अपनी समझ के अपनी जिम्मेदारी दे खड़े ते एदा के मुल रखना जी फिर एदा फोन ते कोई पूछ ले अच्छा हुण ते कच्ची है थोड़ी जी ठीक है बाकी जे तैयार हो करके विच फिर उदो मुल होर हो जूगा ठीक है जी बहुत बहुत धन्यवाद जी बाकी कोई वीर इत्थे आवे अपनी समझ ना खड़े जिहड़ी सूई है उहदी चवाई करके खड़े जिहड़ी गब्बण है पास करके खड़े जी। हाँ जी दोस्तों वीडियो ने पूरा देखने लई बहुत बहुत धन्यवाद जी।